कितना को पाना है? ਜਿਹੜਾ ਦੂਜਾ ਹੈ ਉਹੀ ਪੱਤਰਕਾਰ ਹੈ ਉਹ ਵੀਡੀਓ ਨਹੀਂ ਪਾਉਂਦਾ ਵਾ ਉਹ ਬੜੀਆ ਪਾਉਂਦਾ ਵੀਡੀਓ ਜੀ ਚੈਨਲ ਤਾਂ ਉਹਨਾਂ ਦਾ ਦੂਜਾ ਹੀ ਹੈ ਜਿਹੜੇ ਡਾਇਲੌਗ ਬੋਲਦਾ ਫਿਲਮ ਵਾਲੇ ਹਾਂ ਉਹ ਤਾਂ ਹੁੰਦੀ ਗਈ ਆਈਡੀ ਬਣੀ ਹੋਈ ਟਿਕਟੌਕ ਤੇ ਨਾ ਇੰਸਟਾਗ੍ਰਾਮ ਤੇ ਬਾਲ ਦੇਣਾ ਹਟੀ ਇਧਰ हटा छुट्टी गिरा यही हाट रहे हैं
ਜਿਹੜਾ ਬੋਲਿੰਗ ਕਰਨ ਉਹੀ ਜਿੱਤਦਾ ਅੱਜ। ਕੀ ਹਾਲ ਹੈ? ਬਣਾਈ ਨਾ ਕੋਈ ਕਿੰਨੇ ਹੋਏ? 3 5 ਵੀ ਪਤਾ ਬਣਦਾ ਮੈਂ ਦਿਹਾੜੀ ਪੈ ਜਾਣਾ। ਲੱਕੜ ਦੇ ਬੁੱਝ ਪੈ ਲੈਂਦੇ ਅਹੀਂ ਕਰਨ ਵਾਲੀ ਨੂੰ ਵੀਡੀਓ ਪਾਤੀ ਨਾ ਖੈਰ ਆਪਾਂ ਬਣਾਵਾਂਗਾ। ਨਹੀਂ ਅਜੇ ਨਹੀਂ, ਹੁਣ ਖੱਟਾ ਹੋਣਾ। ਹੁਣ ਪਾਤਾ ਹੀ ਨਹੀਂ, ਹੁਣ ਪਾਇਆ ਸੀ ਬਸ। ਠੀਕ ਹੈ ਬਸ ਵੀਰੇ, ਬਸ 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 ਦੇ ਦੋ ਨਾ ਬਸ। ਹਾਂ ਜਬ ਨਾ ਕਿਉਂ ਪਿਆ ਨਾ ਕੁੱਤਾ ਹੀ ਮਾਰ ਲਿਆ ਆ ਲਿਫਾਫੇ ਵਿੱਚ। ਉਹ ਲੱਤਾਂ ਨਾਲ ਚੱਕੀ ਬੜਾ ਕੁੱਤਾ ਚੜਦਾ फिर क्या पा तेल बना और की अच्छा तेल से पावी दा डाउन करना बस थोड़े ने थल्ले रह गया। थल्ले को अद्धे मिनट पा देना वैसे तो हम जाने तो जा सकते बल्ब नहीं हटते नहीं।